अस्सलाम वालेकुम जी। अच्छा, एक गड्डी है किया स्पोर्टेज 2022 मॉडल न्यू गड्डी है, बिल्कुल ठीक है। देख रहे हो कि पूरी गड्डी बिल्कुल ब्रांड न्यू हैगी है, ਚੱਲੀ भी बिल्कुल थोड़ी है। तो गड्डी वाले ने 2-3 महीने पहले गड्डी ਲਈ है, तो उन्होंने गड्डी अपनी नवी है, तो ਇਹਦਾ मसला एसी बंद हो गया। हालांकि सर्दियाँ आ गई ना, एसी फिर भी उन्होंने बंद हो गया। कह रहे कि कोई और मसला है, बाहरों चेक करो। उन्होंने 2-3 बंदे चेक भी कराया, किसी ने कुछ किया। हालांकि उन्होंने मैं क्या कहते मैन्युफैक्चर फॉल्ट है गया, कहती कूलिंग कोयल लीक कर गई है। ठीक है, ਅਸੀਂ ਇਹਦਾ ਡੈਸ਼ਬੋਰਡ ਖੋਲਾਂਗੇ, ਪੂਰਾ ਮੁਕੰਮਲ ਡੈਸ਼ਬੋਰਡ ਅਸੀਂ ਸੀਰੀਜ਼ ਲੈ ਲਾ ਨਹੀਂ ਖੋਲਾਂਗੇ, ਪੂਰਾ ਮੁਕੰਮਲ ਡੈਸ਼ਬੋਰਡ ਖੋਲ ਕੇ ਤੁਹਾਨੂੰ ਚੈੱਕ ਕਰਾਉਂਦੇ ਹਾਂ। ਠੀਕ ਹੈ, ਇਹ ਪੂਰੀ ਵੀਡੀਓ ਅਸੀਂ ਸਾਰਾ ਜੈਨੂਅਨ ਤਰੀਕੇ ਪ੍ਰੋਫੈਸ਼ਨਲ ਤਰੀਕੇ ਨਾਲ ਅਸੀਂ ਖੋਲਾਂਗੇ, ਇਹਨੂੰ ਖੋਲ ਕੇ ਤੇ ਤੁਹਾਨੂੰ ਚੈੱਕ ਕਰਾਉਂਦੇ ਹਾਂ। ਠੀਕ ਹੈ, ਗਨ ਦੇ ਨਾਲ ਟ੍ਰਿਮਾਂ ਹੈਗੀਆਂ ਨੇ ਆਪਣੇ ਕੋਲ, ਸਾਰਾ ਖੋਲ ਕੇ ਤੁਹਾਨੂੰ ਚੈੱਕ ਕਰਾਉਂਦੇ ਹਾਂ ਕਿ ਇਹ ਦੇਖ ਰਹੇ ਹੋ ਸਾਰੀਆਂ ਟ੍ਰਿਮਾਂ ਹੈਗੀਆਂ ਸਪੈਸ਼ਲ ਸਾਡੇ ਕੋਲ, ਕਰਕੇ ਖੋਲ ਕੇ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ। ਠੀਕ ਹੈ।
ਕੂਲਿੰਗ ਕੋਇਲ ਅਸੀਂ ਇਹਦੀ ਖੋਲ ਦਿੱਤੀ ਹੈ। ਠੀਕ ਹੈ, ਦੇਖ ਰਹੇ ਹੋ, ਇਹ ਚੈੱਕ ਕਰੋ ਜਰਾ, ਇਹ ਸਾਰੀ ਗਲੀ ਹੈ, ਕੂਲਿੰਗ ਕੋਇਲ ਸਾਰੀ ਗਲ ਗਈ ਹੈ। ਠੀਕ ਹੈ ਜੀ, ਓਰੀਜਨਲੀ ਮੈਨੂਫੈਕਚਰ ਫਾਲਟ ਹੈ। ਤੇ ਇਹ ਚੈੱਕ ਕਰੋ ਕਿ ਅਸੀਂ ਇਹਦਾ ਡੈਸ਼ਬੋਰਡ ਮੁਕੰਮਲ ਖੋਲਿਆ, ਦੇਖ ਰਹੇ ਹੋ ਪੂਰਾ ਡੈਸ਼ਬੋਰਡ ਅਸੀਂ ਇਹਦਾ ਮੁਕੰਮਲ ਖੋਲ ਕੇ ਸਾਈਡ ਤੇ ਕਰਤਾ। ਸੀਸਰੀ ਜਿਆਦਾ ਅਸੀਂ ਜ਼ਿਆਦਾ ਨਹੀਂ ਖੋਲੀ, ਖੋਲਣ ਤੋਂ ਬਗੈਰ ਹੀ ਅਸੀਂ ਇਹਦੀ ਮੁਕੰਮਲ ਚੀਜ਼ ਤੋਂ ਬਗੈਰ ਹੀ ਅਸੀਂ ਇਹਨੂੰ ਖੋਲ ਕੇ ਇਹਦੀ ਕੂਲਿੰਗ ਕੋਇਲ ਰਿਪਲੇਸ ਕਰ ਰਹੇ ਹਾਂ ਔਰ ਨਿਊ ਇਹਦੇ 'ਚ ਲਗਾ ਰਹੇ ਹਾਂ। ਠੀਕ ਹੈ, ਦੇਖ ਰਹੇ ਹੋ, ਕਿਉਂਕਿ ਪਹਿਲੇ ਇਹ ਦੇਖੋ ਕਿਸੇ ਨੇ ਇਹਦਾ ਖੋਲਿਆ ਤੇ ਇਹ ਦੇਖੋ ਕੀ ਕੀਤਾ ਹੈ, ਇਹ ਦੇਖ ਰਹੇ ਹੋ ਕਿ ਗੱਤੇ ਵਗੈਰਾ ਕੋਈ ਹਰਕਤ ਕੀਤੀ ਹੈ ਕਿਸੇ ਨੇ। ਇਹ ਅਕਸਰ ਲੋਕਲ ਬੰਦੇ ਦਾ ਇਹ ਕੰਮ ਹੁੰਦਾ ਕਿ ਇਹਨਾਂ ਨੇ ਡੈਸ਼ਬੋਰਡ ਦੇਖੋ ਕਿਸੇ ਨੇ ਖੋਲਿਆ ਤੇ ਬਾਅਦ ਕੋਈ ਫਿਟਿੰਗ ਹੀ ਸਹੀ ਨਹੀਂ ਹੋਈ। ਹੁਣ ਇਹ ਵੀ ਅਸੀਂ ਮਸਲਾ ਦਾ ਹੱਲ ਕਰਾਂਗੇ, ਅਸੀਂ ਸਾਰੀ ਪੈਕਿੰਗ ਵਗੈਰਾ ਕੱਢ ਕੇ ਓਰੀਜਨਲ ਤਰੀਕੇ ਨਾਲ ਫਿਟਿੰਗ ਕਰਾਂਗੇ। ਠੀਕ ਹੈ, ਬਾਕੀ ਤੁਹਾਨੂੰ ਮੈਂ ਚੈੱਕ ਕਰਾ ਦੇਣਾ ਬਾਹਰੋਂ ਜਾ ਕੇ ਕੀ ਖੋਲਿਆ ਤਾਂ। ਇਹ ਚੈੱਕ ਕਰ ਰਹੇ ਹੋ ਨਾ, ਮੁਕੰਮਲ ਅਸੀਂ ਡੈਸ਼ਬੋਰਡ ਦਾ ਖੋਲਤਾ। ਠੀਕ ਹੈ, ਬਾਹਰ ਵੀ ਚੈੱਕ ਕਰਾ ਦੇਣਾ ਤੁਹਾਨੂੰ ਮੈਂ। ਇਹ ਚੈੱਕ ਕਰੋ, ਬਾਹਰੋਂ ਸ਼ੀਲਡ ਖੋਲੀ ਹੈ, ਸ਼ੀਲਡ ਖੋਲ ਕੇ ਪੈਪ ਉਤਾਰੋ ਤੇ ਮੁਕੰਮਲ ਗੱਡੀ ਓਕੇ ਹੋ ਜਾਏ। ਅੱਛਾ ਜੀ, ਇਹ ਚੈੱਕ ਕਰੋ, ਇਹ ਲੋਕਲ ਬੰਦਿਆਂ ਨੇ ਜਿਹੜਾ ਕੰਮ ਕੀਤਾ ਨਾ, ਦੇਖੋ ਜਰਾ, ਇਹ ਦੇਖ ਰਹੇ ਹੋ, ਇਹ ਗੱਤੇ ਰੱਖੇ ਨੇ, ਗੱਤੇ ਰੱਖ ਕੇ ਫਿੱਟ ਕੀਤੇ ਨੇ। ਇਹ ਚੈੱਕ ਕਰੋ ਜਰਾ, ਇਹ ਡੈਸ਼ਬੋਰਡ ਅਸੀਂ ਖੋਲਿਆ ਤੇ ਗੱਤੇ ਰੱਖ ਕੇ ਨੇ ਫਿੱਟ ਕੀਤਾ। ਅਗਰ ਓਰੀਜਨਲ ਤਰੀਕੇ ਨਾਲ ਫਿਟਿੰਗ ਕਰਾਂਗੇ, ਕਿਸੇ ਨੇ ਗੱਤੇ ਰੱਖ ਕੇ ਦੀ ਆਵਾਜ਼ ਬੰਦ ਕੀਤੀ ਹੈ, ਸਹੀ ਫਿਟਿੰਗ ਹੀ ਨਹੀਂ ਹੋਇਆ। ਠੀਕ ਹੋ ਗਿਆ। खुश हो गया ना असल में नीचे निकला खुश हो गया वही ना है कि चले ही ना बात मैं भी चलता है यार उस्ताद भी लगे हां बस नोर रोटी सारी उस्ताद रहने पाते मसा तो लाम का आई ला दाल सही आइंदा लगदे नहीं बेबी आया चंगा ये दवा तू तो खींच लेना होगा फिर हैं अंदर की हवा दी दिखा रे बाबा चला बे
इतना पट गया तो ये अगर एक चांद तो डैक में बजा के जरा बाहर निकल जाता चल हां itu punya kita yang biasa gini kalau kita nak mau ya सारा कुछ उत्तर चाहिए दोनों वो नहीं आ रहा अरे सेंटर जाना है तो मारो देखने पे और बार में इतने सीधा पे बार में नहीं सीधा है थोड़ा कुत्ते कर चली बात बढ़िया करा दी बात अब कमन मार एर बजा दे चलो करना नहीं चल आप ले बैठिए कवर कर देते हैं पीछे कर ला और पीछे कर ला की रोला की हम ये सारा हैं ये नहीं बे सारे पीछे कर ला और नो चलो पहले सारे हैं तू जाना पछे दे ला बेदला हैं बेकम ला इनो बेकम ला ये सेंटर लाइन को भी जाना है और लाता बस सेंटर ले बोल ला
अच्छा ये गड्डी हो गई है ओके स्पोर्टिज 2022 मॉडल ठीक है चेक कर लो गड्डी ਦਾ ओरिजिनल तरीके ਨਾਲ ਅਸੀਂ ਇਹਦੀ ਗਾਰੰਟੀ ਵੀ ਦਿੱਤੀ ਹੈ ਕਿ ਕੋਈ ਖੜਕਾ ਨਹੀਂ ਆਏਗਾ ਪਹਿਲੇ ਬਲਕਿ ਇਹਦੇ ਵਿੱਚ ਇਹ ਦੇਖੋ ਇਹ ਕਿਸੇ ਨੇ ਗੱਤੇ ਰੱਖ ਕੇ ਨੂੰ ਫਿੱਟ ਕੀਤਾ ਸੀ ਡੈਸ਼ਬੋਰਡ ਕਿਸੇ ਨੇ ਖੋਲਿਆ ਕਿਉਂਕਿ ਗੱਡੀ ਵਾਲੇ ਨੇ ਗੱਡੀ 2 ਮਹੀਨੇ ਪਹਿਲੇ ਲਈ ਹੈ ਠੀਕ ਹੈ ਉਹਨਾਂ ਨੂੰ ਨਹੀਂ ਸੀ ਪਤਾ ਕਿ ਕੀ ਰੱਖਿਆ ਕਿਸੇ ਨੇ ਪੈਕਿੰਗ ਰੱਖੀ ਹੈ ਪੈਕਿੰਗ ਅਸੀਂ ਇਹਦੀ ਸਾਰੀ ਕੱਢ ਦਿੱਤੀ ਹੈ ਦੇਖ ਰਹੇ ਹੋ ਗੱਤੇ ਰੱਖ ਕੇ ਕਹਿੰਦੇ ਇਹਦਾ ਖੜਕਾ ਬੰਦ ਕੀਤਾ ਸੀ ਅਸੀਂ ਇਹਦਾ ਮੁਕੰਮਲ ਡੈਸ਼ਬੋਰਡ ਖੋਲਿਆ ਕੋਈ ਐਕਸੈਸਰੀਜ਼ ਲੈਦਰ ਨਹੀਂ ਖੋਲੀ ਠੀਕ ਹੈ और ਅਸੀਂ ਇਹ ਮੁਕੰਮਲ ਕਰਤਾ ਹਾਲਾਂਕਿ ਸਰਦੀਆਂ ਦੇ ਵਿੱਚ ਇਹਨਾਂ ਨੇ YouTube ਦੇ ਉੱਪਰ ਦੇਖੀ ਹੈ ਵੀਡੀਓ ਕਿਉਂਕਿ ਆਈ ਨਾ ਵਲੈਂਸ਼ੀਆ ਤੋਂ ਠੀਕ ਹੈ ਉਧਰੋਂ ਆ ਕੇ ਤੇ ਇਹਨਾਂ ਕਿਹਾ ਡੈਸ਼ਬੋਰਡ ਖੋਲਣਾ ਲੈਦਾ ਨਹੀਂ ਖੋਲਣਾ ਮੁਕੰਮਲ ਡੈਸ਼ਬੋਰਡ ਖੋਲਣਾ ਇਹ ਮੁਕੰਮਲ ਡੈਸ਼ਬੋਰਡ ਖੋਲ ਕੇ ਇਹਨਾਂ ਨੂੰ ਓਕੇ ਕਰ ਦਿੱਤਾ ਔਰ ਇਹ ਰਿਵਿਊ ਵੀ ਦੇਣਾ ਨੂੰ ਕਿਸ ਤਰ੍ਹਾਂ ਪਹਿਲੇ ਆਏ ਨਾ ਤੇ ਔਰ ਕਿੰਨੀ ਦੇਰ ਪਹਿਲੇ ਗੱਡੀ ਲਈ अस्सलाम वालेकुम ये माशाल्लाह ਅਸੀਂ ਨੂਰ ਸਾਹਿਬ ਦੇ ਨਾਲ ਇਹ ਏਸੀ ਵਰਕਸ਼ਾਪ ਸੁਣ ਕੇ ਆਏ ਆ ਮੈਂ YouTube ਤੇ ਇਹਨਾਂ ਦਾ ਇੱਕ ਆਪਣਾ ਵੇਖਿਆ ਸੀ ਕੀਆ ਦੇ ਬਾਰੇ 'ਚ ਤੇ ਮੁxtਲਿਫ ਗੱਡੀਆਂ ਦੇ ਬਾਰੇ ਡੈਸ਼ਬੋਰਡ ਖੋਲਣ ਦਾ ਲੇਕਿਨ ਬੜੇ ਪਹਿਲੀ ਵੀ ਗੱਡੀਆਂ ਦਾ ਮੈਂ ਨਾ ਪਹਿਲੇ ਕੰਮ ਕਰਵਾਉਂਦੇ ਰਹੇ ਸਾਰੀਆਂ ਰੱਖੀਆਂ ਸਿਵਕ ਵਗੈਰਾ ਲੇਕਿਨ ਇੰਨਾ ਮਜ਼ਾ ਨਹੀਂ ਉਹ ਸਾਰਾ ਇੱਕ ਡੈਸ਼ਬੋਰਡ ਖੋਲਣ ਦੇ ਬਜਾਏ ਨੂੰ ਸਾਰੇ ਛੋਟੇ ਛੋਟੇ ਪੁਰਜ਼ੇ ਖੋਲ ਕੇ ਉਹ ਤੇ ਉਹ ਰੱਖ ਦਿੰਦੇ ਸੀ ਬੜਾ ਮਸਲਾ ਬੰਦਾ ਸੀ ਡੇਢ ਦਿਹਾੜੀ ਬਿਲਕੁਲ ਲੱਗਦੀ ਸੀ ਤੇ ਮੈਂ ਫਿਰ ਵੇਖ ਕੇ ਇਹਨਾਂ ਦਾ ਜਿਹੜਾ ਨੂੰ ਆਏ ਆ ਤੇ ਮਾਸ਼ਾਅੱਲਾ ਇਹਨਾਂ ਨੇ ਡੈਸ਼ਬੋਰਡ ਖੋਲ੍ਹਿਆ ਆ ਤੇ ਜਿਹੜਾ ਮਕੈਨੀਕਲ ਤਰੀਕੇ ਨਾਲ ਤੇ ਬਹੁਤ ਅੱਛੇ ਤਰੀਕੇ ਨਾਲ ਇਹਨਾਂ ਨੂੰ ਫਿਟਿੰਗ ਕੀਤੀ ਬਲਕਿ ਡੈਸ਼ਬੋਰਡ ਪਹਿਲੇ ਆਵਾਜ਼ਾਂ ਦੇ ਰਹੇ ਸੀ ਇਹਨਾਂ ਨੇ ਆਪਣੇ ਗੱਤੇ ਰੱਖੇ ਸੀ ਵਿੱਚ ਗੱਤੇ ਰੱਖੇ ਸੀ ਪਹਿਲੇ ਉਹ ਆਵਾਜ਼ਾਂ ਆ ਰਹੀਆਂ ਸੀ ਉਹਨੂੰ ਗੱਤੇ ਨੂੰ ਜਿਹੜੇ ਨਾਲ ਹਟਾ ਕੇ ਤੇ ਅੱਛੇ ਤਰੀਕੇ ਨਾਲ ਇਹਨਾਂ ਫਿਟਿੰਗ ਕੀਤੀ ਮਾਸ਼ਾਅੱਲਾ ਜੈਨੂਇਨ ਤਰੀਕੇ ਨਾਲ ਬੜੀ ਤਸੱਲੀ ਹੋਈ ਇਹਨਾਂ ਦੇ ਕੰਮ ਵੇਖ ਕੇ ਤੇ ਬਹੁਤ ਅੱਛਾ ਕੰਮ ਇਹਨਾਂ ਨੇ ਕੀਤਾ ਮਾਸ਼ਾਅੱਲਾ ਤੇ ਇਹ ਨਿਊ ਕਸਟਮਰ ਮੇਰੇ ਕੋਲ ਆਏ ਸੀ ਤੇ ਇਹਨਾਂ ਨੇ ਪਹਿਲੇ ਮੇਰੇ ਕੋਲ ਨਾ 2 ਦਿਨ ਪਹਿਲੇ ਫੋਨ ਕੀਤਾ ਕਿ ਐਸਾ ਮੇਰੇ ਕੋਲ ਗੱਡੀ ਆ ਕੀ ਸਪੋਰਟੇਜ 2022 ਮਾਡਲ ਨਿਊ ਮਾਡਲ ਹੈ ਕਿਉਂਕਿ ਨਿਊ ਮਾਡਲ ਦੇ ਵਿੱਚ ਅਕਸਰ ਜ਼ਿਆਦਾਤਰ ਲੋਕ ਟੈਨਸ਼ਨ ਹੁੰਦੀ ਹੈ ਕਿ ਯਾਰ ਬੰਨੀ ਸਹੀ ਨਹੀਂ ਹੋਏਗੀ ਉਹ ਜਦੋਂ ਮੈਂ ਖੋਲੀ ਮੈਂ ਕਿਹਾ ਤੇ ਪਹਿਲੇ ਕਿਸੇ ਨੇ ਖੋਲ ਕੇ ਤੇ ਖਰਾਬ ਕੀਤੀ ਹੈ ਠੀਕ ਹੈ ਅਸੀਂ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਓਕੇ ਕਰ ਦਿੱਤੀ ਆ ਤੇ ਵੀ ਮਸਲਾ ਆ ਰਿਹਾ ਸਪੋਰਟੇਜ ਜਾਂ ਕੋਈ ਵੀ ਗੱਡੀ ਹੈ ਮੁਕੰਮਲ ਡੈਸ਼ਬੋਰਡ ਜਿਹਦਾ ਖੁੱਲੇਗਾ ਅਸੀਂ ਮੁਕੰਮਲ ਖੋਲਾਂਗੇ ਜਿਹਦਾ ਐਕਸੈਸਰੀਜ਼ ਨਾਲ ਖੁੱਲੇਗਾ ਉਹ ਵੀ ਅਸੀਂ ਪ੍ਰੋਪਰ ਤਰੀਕੇ ਨਾਲ ਖੋਲਾਂਗੇ ਠੀਕ ਹੈ ਔਰ ਗਾਰੰਟੀ ਦੇਵਾਂਗੇ ਓਕੇ ਅੱਲਾ ਹਾਫਿਜ਼